साढ़े कोल मंदबुद्धि बच्चे, साढ़े कोल अधरंग दे मरीज, साढ़े कोल गोडे मोटे पिठ गर्दन ये सारे मरीज जिहड़े कि अजकल बड़िया प्रॉब्लम्स हैगियां ने, ये सारे मरीज आउंदे ने अपना मुफ्त इलाज कराउंदे ने ते खुशी खुशी इत्थों वापस। आने वाला जड़ा समय लाइफ स्टाइल जड़ा है ये सेडेंटरी लाइफ स्टाइल है। छोटी जी एक एग्जाम्पल देवांगा कि पहले असी इंडियन टॉयलेट यूज़ करते सी, अजकल आप सारे इंग्लिश टॉयलेट यूज़ करते हैं। पहले आप साइकिल वरतते सी, अजकल स्कूटर मोटरसाइकिल से आ गए हैं। सो ये जड़ियाँ लाइफ स्टाइल चेंजेस आई ने इन्होंने साढ़े जोड़ा खराब किया। तो जो एक फिजियोथेरेपिस्ट है वो मांसपेशियां ते जोड़ां नूं दा स्पैशलिस्ट है, इहदे ते फोकस करना उन्हें। तो 60% हिस्सा मसल का ही है। सो ये एक बड़ा वड्डा फील्ड है जिहड़ा कि सेडेंटरी लाइफ स्टाइल नूं आने वाली दिक्कतां नूं बिना दवाइयां ठीक करता है। सो आने वाला समा फिजियोथेरेपिस्ट। साढ़े इत्थे बैचलर ऑफ फिजियोथेरेपी कराई जाती है, मास्टर ऑफ फिजियोथेरेपी कराई जाती है, तो PhD कराई जाती है। तो कई साढ़े को स्कॉलरशिप्स बड़ी अच्छी ने, बच्चे जोड़े ब्रिलियंट बच्चे ने या जोड़े नीडी बच्चे ने उन्होंने बड़ी स्कॉलरशिप दिखाई जाती ने ताकि वो अपने फ्यूचर च अगे वधन। स्टडी के नाल नाल असी बच्चों बहुत ही प्रैक्टिकल एक्सपोजर देईदा है। 2 to 5 PM तक साड़ी इतने OPD चलती है जी कि बिल्कुल फ्री ऑफ कॉस्ट है। साढ़े डिपार्टमेंट बहुत ही फ्रेंडली इनवायरमेंट है, पेशेंट की बहुत केयर की जाती है गेट एंट्री तो लेके एग्जिट तक। ये जड़ा प्रोजेक्ट SGPC का ही प्रोजेक्ट है। सो SGPC वालों सानू बहुत ही मदद मिलती है। ये जिन्नी भी तुसी बिल्डिंग देख रहे हो या कुछ है, ये सारा ही जड़ा खर्चा है ये SGPC वालों किया जा रहा है। ईवन की जड़ी सैलरी है सारा कुछ है ये SGPC वालों ही दिता जा रहा है। सिख कौम है वो हमेशा देना ही सीखी है, तो हमेशा प्यार ते सत्कार लेंदी रही है। ये बच्चे बहुत हेल्पफुल ने। पहला भी जिहड़े बच्चे सी हरमन सी वो लड़की चले गई इत्थों पास आउट कर गई है, उन्हें बड़ी सेवा की। बच्चे सारे हंबल ने, डॉक्टर साहब हंबल ने, पंकजप्रीत सिंह बहुत हंबल ने, सारे पेशेंट इत्थों मेरे को मोस्टली सैटिस्फाइड ही होके जाते हैं। बहुत अच्छी तरह जिस तरह बेटी होंगी है ना उस तरह मतलब कपड़े नहीं चेंज कर पाते, बट हुण जदों दी ट्रीटमेंट चल रही है उदों दा कर पा रहे ने। ਅੱਗੇ ਨਾਲੋਂ ਤਾਂ ਹੋ ਜਾਂਦੀ ਹੈ। ਅੱਛਾ ਕੰਗੀ ਕਰ ਲੈਂਦੇ, ਕੱਪੜੇ ਚੇਂਜ ਕਰ ਲੈਂਦੇ, ਕੱਪੜੇ ਵੀ ਹੁਣ ਪਾ ਲਏ ਨਾਲ। ਕੁੰਡੀ ਲੈ ਕੇ ਤੁਰ ਸਕਦੇ ਹਾਂ, ਪਹਿਲਾਂ ਸੀਗੇ ਵੀਲਚੇਅਰ 'ਤੇ ਆਉਂਦੇ ਸੀ, ਵੀਲਚੇਅਰ 'ਤੇ ਹੀ ਬੈੱਡ 'ਤੇ ਮੈਨੂੰ ਉਹ ਕਰਨਾ ਪੈਂਦਾ ਸੀ। ਹੁਣ ਜਿਵੇਂ ਮੈਂ ਅੰਦਰ ਵੀ OPD 'ਤੇ ਲੈ ਕੇ ਜਾਂਦੀ ਹਾਂ ਤਾਂ ਅੰਦਰ ਵੀ ਇਹ ਤੁਰ ਕੇ ਚਲ ਜਾਂਦੇ ਆ ਅਤੇ ਬਾਹਰ ਵੀ ਤੁਰ ਕੇ ਆ ਜਾਂਦੇ ਆ। ਮੈਨੂੰ 20-22 ਦਿਨ ਹੋ ਗਏ ਆਉਂਦੇ ਨੂੰ, ਮਤਲਬ ਐਂ ਨਹੀਂ ਵੀ ਕੋਈ ਪਹਿਲਾਂ ਆ ਗਿਆ ਪਿੱਛੇ, ਜੋ ਟ੍ਰੀਟਮੈਂਟ ਜਿਸ ਤਰੀਕੇ ਨਾਲ ਮਤਲਬ ਚੱਲਦਾ ਲਾਈਨ ਵਾਈਜ਼ ਉਵੇਂ ਚਲਾ ਰਹੇ, ਕੋਈ ਕਾਹਲੀ ਵੀ ਨਹੀਂ। ਜਦੋਂ ਮੇਰੀ ਗੱਲ ਸੁਣ, ਇੱਦੋਂ ਉੱਪਰ ਅਸੀਂ ਜੇ ਕਿਤੇ ਹੋਰ ਜਾਈਏ ਤਾਂ 500-700 ਰੁਪਏ ਦਾ ਰੋਜ਼ ਦਾ ਖਰਚਾ ਹੈ। ਇਹ ਸਾਈਬਰ ਪਾਲਸੀ ਚਾਈਲਡ ਹੈ, ਇਹਦੇ ਮਾਈਲਸਟੋਨਸ ਡਿਲੇ ਨੇ। ਜਦੋਂ ਬੱਚਾ ਟਾਈਮ ਜਦੋਂ ਬਰਥ ਲੈਂਦਾ ਉਹ 5 ਮਿੰਟ ਦੇ ਵਿੱਚ ਵਿੱਚ ਜੇ ਨਹੀਂ ਰੋਂਦਾ ਤਾਂ ਉਹ ਫਿਰ ਬੱਚੇ ਦੀ ਬ੍ਰੇਨ ਗਰੋਥ ਉੱਨੀ ਤੇਜ਼ੀ ਨਾਲ ਨਹੀਂ ਹੁੰਦੀ ਜਿੰਨੀ ਕਿ ਨੋਰਮਲ ਬੱਚੇ ਦੀ ਹੁੰਦੀ ਹੈ। ਮੰਨ ਲਓ ਇੱਕ ਬੱਚਾ ਸੋਸ਼ਲ ਸਮਾਈਲ ਮਾਂ ਨੂੰ ਦੇਖ ਕੇ 3 ਮਹੀਨੇ ਬਾਅਦ ਦਿੰਦਾ ਹੈ ਅਤੇ 3 ਮਹੀਨੇ ਨਹੀਂ ਉਸ ਤੋਂ ਲੇਟ ਦੇਵੇਗਾ, ਜਾਂ ਇੱਕ ਬੱਚਾ 9ਵੇਂ ਮਹੀਨੇ ਤੋਂ 12ਵੇਂ ਮਹੀਨੇ ਤੱਕ ਤੁਰਦਾ ਤਾਂ ਇਹ ਉਦੋਂ ਨਹੀਂ ਥੋੜ੍ਹਾ ਲੇਟ ਤੁਰੇਗਾ। ਸੋ ਇਹੋ ਜਿਹੇ ਬੱਚੇ ਜਿਹੜੇ ਟਾਈਮ ਸਿਰ ਬੈਠਦੇ ਨਹੀਂ, ਤੁਰਦੇ ਨਹੀਂ, ਹੱਸਦੇ ਨਹੀਂ, ਕਰੋਲਿੰਗ ਨਹੀਂ ਕਰਦੇ, ਸੋ ਇਹਦੇ 'ਚ ਫਿਜ਼ੀਓਥੈਰੇਪੀ ਬੜੀ ਸਹਾਈ ਹੈ। ਇਸਦਾ ਤੁਹਾਡੇ ਕੋਲ ਕੀ ਇਲਾਜ ਹੈ? ਦੇਖੋ ਅਸੀਂ ਕਿਓਰ ਨਹੀਂ ਕਰ ਰਹੇ, ਅਸੀਂ ਕੇਅਰ ਕਰ ਰਹੇ ਹਾਂ ਤਾਂ ਕਿ ਇੱਦਾਂ ਦੇ ਬੱਚਿਆਂ ਨੂੰ ਹੋਰ ਕੋਈ ਕੰਪਲੀਕੇਸ਼ਨ ਨਾ ਆਵੇ। ਉਹਨਾਂ ਨੂੰ ਹੈਲਪ ਕਰ ਰਹੇ ਹਾਂ ਕਿ ਉਹ ਆਪਣਾ ਇੰਡੀਪੈਂਡੈਂਟ ਕਿਵੇਂ ਹੋਵੇ।
ਉਹ ਇੰਡੀਪੈਂਡੈਂਟ ਕਿਵੇਂ ਹੋਵੇ ਅਤੇ ਉਹ ਜਿਹੜਾ ਸਹਾਰੇ ਨਾਲ ਬੈਠਦਾ ਸੀ ਅਤੇ ਆਪੇ ਕਿਵੇਂ ਬੈਠਣਾ ਸਿੱਖੇ। ਸੋ ਇੱਦਾਂ ਦੇ ਬੱਚਿਆਂ ਨੂੰ ਇੱਕ ਫਿਜ਼ੀਓਥੈਰੇਪਿਸਟ ਨੂੰ ਪਤਾ ਹੁੰਦਾ ਕਿ ਕਿਹੜੀ ਮਸਲਸ ਨੂੰ ਅਸੀਂ ਫੋਕਸ ਕਰਨਾ, ਕਿਹੜੇ ਜੁਆਇੰਟ ਨੂੰ ਫੋਕਸ ਕਰਨਾ ਤਾਂ ਕਿ ਉਹਨੂੰ ਜਲਦੀ ਤੋਂ ਜਲਦੀ ਇੰਡੀਪੈਂਡੈਂਟ ਕੀਤਾ ਜਾਵੇ, ਉਹਨੂੰ ਬਿਠਾਇਆ ਜਾ ਸਕੇ, ਉਹਨੂੰ ਕਰੋਲਿੰਗ ਕਰਾਈ ਜਾ ਸਕੇ, ਉਹ ਹੈੱਡ ਹੋਲਡਿੰਗ ਕਰ ਸਕੇ। ਜਿਵੇਂ ਹੁਣ ਇਹ ਬੱਚਾ ਇਹ ਆਪਣਾ ਹੈੱਡ ਹੋਲਡ ਨਹੀਂ ਕਰ ਪਾ ਰਿਹਾ, ਸੋ ਅਸੀਂ ਇਹਦੀ ਜਿਹੜੀਆਂ ਬੈਕ ਮਸਲਸ ਨੇ ਉਹਨੂੰ ਸਟਿਮੂਲੇਟ ਕਰਾਂਗੇ ਹੱਥ ਨਾਲ ਜਾਂ ਹੋਰ ਤਰੀਕਿਆਂ ਨਾਲ, ਇਹਨੂੰ ਉਸ ਪੋਸਚਰ 'ਚ ਲੈ ਕੇ ਆਵਾਂਗੇ ਕਿ ਇਹ ਬੱਚਾ ਆਪਣਾ ਹੈੱਡ ਹੋਲਡ ਕਰ ਸਕੇ। ਇਹ ਹਾਲੇ ਥੋੜ੍ਹੇ ਦਿਨ ਹੀ ਹੋਏ ਜੀ ਸਾਡੇ ਕੋਲ ਆਏ ਅਤੇ ਹਾਲੇ ਇਹਦੇ 'ਤੇ ਵਰਕਆਊਟ ਸ਼ੁਰੂ ਕੀਤਾ, ਹੌਲੀ ਹੌਲੀ ਇਹ ਰਿਕਵਰ ਕਰਨਾ ਸ਼ੁਰੂ ਕਰ ਜਾਏਗਾ। ਇਹ ਡਿਪਾਰਟਮੈਂਟ 2014 'ਚ ਸ਼੍ਰੀ ਗੁਰੂ ਗ੍ਰੰਥ ਸਾਹਿਬ ਵਰਡ ਯੂਨੀਵਰਸਿਟੀ ਵੱਲੋਂ ਸਥਾਪਿਤ ਕੀਤਾ ਗਿਆ ਅਤੇ SGPC ਦਾ ਇਹ ਪ੍ਰੋਜੈਕਟ ਸੀਗਾ ਅਤੇ ਮਨੁੱਖਤਾ ਦੀ ਸੇਵਾ ਨੂੰ ਮੱਦੇਨਜ਼ਰ ਰੱਖਦੇ ਹੋਏ ਸਾਡਾ ਪਹਿਲਾ ਜਿਹੜਾ ਮੋਟਿਵ ਇਹ ਸੀ ਕਿ ਜਿਹੜੇ ਵੀ ਬੱਚੇ ਇੱਥੇ ਪੜ੍ਹਾਏ ਜਾਣ ਉਹ ਆਪਣੇ ਹੁਨਰ ਦੇ ਨਾਲ ਨਾਲ ਉਹਨਾਂ 'ਚ ਸੇਵਾ ਭਾਵਨਾ, ਉਹਨਾਂ 'ਚ ਨਿਮਰਤਾ ਆਵੇ, ਪੜ੍ਹਾਈ ਦੇ ਨਾਲ ਨਾਲ ਉਹਨਾਂ ਨੂੰ OPD ਸੇਵਾਵਾਂ ਵਿੱਚ ਵੀ ਸ਼ਾਮਿਲ ਕੀਤਾ ਗਿਆ। OPD ਸੇਵਾਵਾਂ 'ਚ ਕੀ ਹੈ ਕਿ ਸਾਡੇ ਕੋਲ ਮੰਦ ਬੁੱਧੀ ਬੱਚੇ, ਸਾਡੇ ਕੋਲ ਅਧਰੰਗ ਦੇ ਮਰੀਜ਼, ਸਾਡੇ ਕੋਲ ਗੋਡੇ ਮੋਢੇ ਪਿੱਠ ਗਰਦਨ ਇਹ ਸਾਰੇ ਮਰੀਜ਼ ਜਿਹੜੇ ਕਿ ਅੱਜ ਕੱਲ੍ਹ ਬੜੀਆਂ ਪ੍ਰੋਬਲਮਸ ਹੈਗੀਆਂ ਨੇ, ਇਹ ਸਾਰੇ ਮਰੀਜ਼ ਆਉਂਦੇ ਨੇ ਆਪਣਾ ਮੁਫਤ ਇਲਾਜ ਕਰਾਉਂਦੇ ਨੇ ਅਤੇ ਖੁਸ਼ੀ ਖੁਸ਼ੀ ਇੱਥੋਂ ਵਾਪਸ ਜਾਂਦੇ। ਇਹ ਵਾਲਾ ਹੱਥ ਵੀ ਮੇਰਾ ਬਿਲਕੁਲ ਨਹੀਂ ਸੀ ਚੱਲਦਾ, ਇਹ ਫਿਰ ਸਰ ਨੇ ਮੈਨੂੰ ਦੇਖ ਕੇ ਸਪਲਿੰਟਰ ਬੰਨਣ ਲਈ ਕਿਹਾ। ਹਾਂਜੀ, ਇਹ ਸਾਰਾ ਪੇਨ ਕਰਦਾ ਸੀ ਇੱਥੋਂ। ਪਹਿਲਾਂ ਫਿਰ ਕਿੱਥੋਂ ਟ੍ਰੀਟਮੈਂਟ ਚੱਲਦਾ ਸੀ, ਉੱਥੋਂ ਆਰਾਮ ਨਹੀਂ ਆਇਆ? ਨਹੀਂ, ਮੈਨੂੰ ਆਰਾਮ ਨਹੀਂ ਸੀ ਆਇਆ, ਮੈਂ ਮੈਡੀਸਨ ਖਾਧੀ ਸੀ 3 ਮਹੀਨੇ, ਮੈਨੂੰ ਨਹੀਂ ਆਰਾਮ ਆਇਆ। ਫਿਰ ਇੱਥੇ ਸਾਡੇ ਲੋਕਲ ਹੈਗੇ ਨੇ ਡਾਕਟਰ, ਉਹਨਾਂ ਨੂੰ ਵੀ ਦਿਖਾਇਆ, ਉਹਨਾਂ ਨੇ ਵੀ ਮੈਨੂੰ ਮੈਡੀਸਨ ਦਿੱਤੀ, ਪਰ ਮੈਨੂੰ ਇੰਨਾ ਆਰਾਮ ਨਹੀਂ ਸੀ ਆ ਰਿਹਾ, ਤਕਲੀਫ ਮੇਰੀ ਓਨੀ ਓ ਸੀਗੀ। ਫਿਰ ਇਹ ਮੈਂ ਪਹਿਲਾਂ ਵੀ ਇੱਥੇ 2-3 ਵਾਰ ਆ ਚੁੱਕੀ ਹਾਂ, ਮੈਨੂੰ ਨੀਂ ਦੀ ਪ੍ਰੋਬਲਮ ਸੀ, ਬੈਕ ਦੀ ਪ੍ਰੋਬਲਮ ਸੀ, ਉਹ ਵੀ ਮੈਂ ਕਵਰ ਇੱਥੇ ਹੀ ਹੋਈ ਹਾਂ ਠੀਕ। ਮੈਨੂੰ ਮੈਡੀਸਨ ਨਾਲ ਬਿਲਕੁਲ ਵੀ ਫਰਕ ਨਹੀਂ ਸੀ ਪਿਆ, ਜਿੱਦਾਂ ਮੈਂ ਫਿਜ਼ੀਓਥੈਰੇਪੀ ਲੈਂਦੀ ਰਹੀ ਮੈਨੂੰ ਇੰਪਰੂਵਮੈਂਟ ਹੁੰਦੀ ਰਹੀ ਅਤੇ ਮੈਂ ਬਿਲਕੁਲ ਠੀਕ ਹਾਂ। ਆਉਣ ਵਾਲਾ ਜਿਹੜਾ ਸਮਾਂ ਲਾਈਫ ਸਟਾਈਲ ਜਿਹੜਾ ਹੈ ਇਹ ਸੈਡੈਂਟਰੀ ਲਾਈਫ ਸਟਾਈਲ ਹੈ। ਛੋਟੀ ਜਿਹੀ ਇੱਕ ਐਗਜ਼ਾਮਪਲ ਦੇਵਾਂਗਾ ਕਿ ਪਹਿਲੇ ਅਸੀਂ ਇੰਡੀਅਨ ਟੋਇਲਟ ਯੂਜ਼ ਕਰਦੇ ਸੀ, ਅੱਜ ਕੱਲ੍ਹ ਆਪਾਂ ਸਾਰੇ ਇੰਗਲਿਸ਼ ਟੋਇਲਟ ਯੂਜ਼ ਕਰਦੇ ਹਾਂ। ਪਹਿਲੇ ਆਪਾਂ ਸਾਈਕਲਾਂ ਵਰਤਦੇ ਸੀ, ਅੱਜ ਕੱਲ੍ਹ ਸਕੂਟਰ ਮੋਟਰਸਾਈਕਲ 'ਤੇ ਆ ਗਏ ਹਾਂ। ਸੋ ਇਹ ਜਿਹੜੀਆਂ ਲਾਈਫ ਸਟਾਈਲ ਚੇਂਜਿਸ ਆਈਆਂ ਨੇ ਇਹਨਾਂ ਨੇ ਸਾਡੇ ਜੋੜਾਂ ਨੂੰ ਖਰਾਬ ਕੀਤਾ, ਖਾਣ ਪੀਣ ਦਾ ਨਜ਼ਰੀਆ ਬਦਲ ਗਿਆ, ਖਾਣ ਪੀਣ ਦਾ ਆਪਣਾ ਜਿਹੜਾ ਤਰੀਕਾ ਉਹ ਬਦਲ ਗਿਆ। ਸੋ ਇਹ ਸਾਰੀ ਚੀਜ਼ਾਂ ਨੇ ਸਰੀਰ 'ਤੇ ਅਸਰ ਕੀਤਾ, ਵਜ਼ਨ ਵਧਿਆ। ਅਤੇ ਜਿਹੜਾ ਇੱਕ ਫਿਜ਼ੀਓਥੈਰੇਪਿਸਟ ਹੈ ਉਹ ਮਾਸਪੇਸ਼ੀਆਂ ਨੂੰ ਅਤੇ ਜੋੜਾਂ ਨੂੰ ਦਾ ਸਪੈਸ਼ਲਿਸਟ ਹੈ, ਉਹ ਇਹਦੇ 'ਤੇ ਹੀ ਫੋਕਸ ਕਰਨਾ ਉਹਨੇ, ਅਤੇ 60% ਹਿੱਸਾ ਮਸਲਸ ਦਾ ਹੀ ਹੈ। ਸੋ ਇਹ ਇੱਕ ਬੜਾ ਵੱਡਾ ਫੀਲਡ ਹੈ ਜਿਹੜਾ ਕਿ ਸੈਡੈਂਟਰੀ ਲਾਈਫ ਸਟਾਈਲ ਨੂੰ ਆਉਣ ਵਾਲੀਆਂ ਦਿੱਕਤਾਂ ਨੂੰ ਬਿਨਾਂ ਦਵਾਈਆਂ ਠੀਕ ਕਰਦਾ ਹੈ। ਸੋ ਆਉਣ ਵਾਲਾ ਸਮਾਂ ਫਿਜ਼ੀਓਥੈਰੇਪਿਸਟ ਦਾ ਹੀ ਹੈ। ਪਹਿਲਾਂ ਬੰਦਾ ਛੱਡ ਕੇ ਜਾਂਦਾ ਅਤੇ ਇੱਥੇ ਹੁਣ ਮੈਂ ਇਕੱਲਾ ਆਉਂਦਾ ਜੀ। ਅੱਛਾ, ਗੇਟ ਤੋਂ ਤੁਰ ਕੇ ਆਉਂਦਾ, ਗੇਟ 'ਤੇ ਤੁਰ ਕੇ ਜਾਂਦਾ, ਉੱਥੋਂ ਜਾ ਕੇ ਟੈਂਪੂ ਬਹਿ ਜਾਂਦਾ। ਸਰਹੰਦ ਜੀ? ਸਰਹੰਦ, ਹਾਂਜੀ। ਤੇ ਉੱਥੋਂ ਕਿਲੋਮੀਟਰ ਘਰ ਤੁਰ ਕੇ ਜਾਣਾ। ਇਲਾਜ ਪਟਿਆਲੇ ਕਰਾਉਂਦਾ ਨਾ ਜੀ? ਨਾ, ਦੂਜਾ ਜੀ। ਉੱਥੇ ਫਰਕ ਨਹੀਂ ਪਿਆ? ਫਰਕ ਨਹੀਂ ਪਿਆ ਨਾ ਜੀ, ਇੱਥੇ ਫਰਕ ਪਿਆ ਜੋ ਪਿਆ। ਅੱਛਾ, ਉੱਥੇ ਜਾਂਦੇ ਸੀ ਪਟਿਆਲੇ ਇਲਾਜ ਕਰਾਉਣ, ਉੱਥੇ ਪੈਸੇ ਕਿੰਨੇ ਲੱਗਦੇ ਸੀ? ਉੱਥੇ ਪੈਸੇ ਵੱਧ ਲੱਗਦੇ ਸੀ। ਕਿੰਨੇ ਕੁ ਲੱਗਦੇ ਸੀ? ਹਫ਼ਤੇ ਦਾ 4,000 ਦਿੰਦਾ ਸੀ। ਅੱਛਾ, ਹਾਂਜੀ। ਤੇ ਪੂਰੇ ਕਿੰਨੇ ਲੱਗਦੇ ਆ? ਇੱਥੇ ਕੁਛ ਨਹੀਂ ਦਿੰਦਾ, ਫ੍ਰੀ ਕਰਾਉਂਦਾ, ਇੱਥੇ ਕੋਈ ਪੈਸਾ ਨਹੀਂ। ਇੱਥੇ ਸਿਰਫ ਉਹਨੇ ਐਕਸਰਸਾਈਜ਼ ਕਰਾ ਕੇ, ਬਾਕੀ ਜਿਹੜੇ ਦਾਦੇ ਨੂੰ ਘਰ ਜਾ ਕੇ ਕਰਦੇ। ਸਾਡੇ ਇੱਥੇ ਬੈਚਲਰ ਆਫ ਫਿਜ਼ੀਓਥੈਰੇਪੀ ਕਰਾਈ ਜਾਂਦੀ ਹੈ, ਮਾਸਟਰ ਆਫ ਫਿਜ਼ੀਓਥੈਰੇਪੀ ਕਰਾਈ ਜਾਂਦੀ ਹੈ ਅਤੇ PhD ਕਰਾਈ ਜਾਂਦੀ ਹੈ। ਬੈਚਲਰ ਆਫ ਫਿਜ਼ੀਓਥੈਰੇਪੀ 4.5 ਸਾਲ ਦਾ ਕੋਰਸ ਹੈ, ਉਹ ਤੋਂ ਬਾਅਦ ਬੱਚਾ ਆਪਣੀ ਕਲੀਨਿਕ ਖੋਲ੍ਹ ਸਕਦਾ, ਵੱਡੇ ਵੱਡੇ ਹਸਪਤਾਲਾਂ 'ਚ ਜੋਬ ਕਰ ਸਕਦਾ, ਅਤੇ ਅਗਰ ਉਹ ਅੱਗੇ ਟੀਚਿੰਗ ਵੱਲ ਜਾਣਾ ਚਾਹੇ ਤਾਂ ਉਹ ਮਾਸਟਰਸ ਵੀ ਕਰ ਸਕਦਾ। ਮਾਸਟਰਸ ਸਾਡੇ ਕੋਲ ਇੱਥੇ ਔਰਥੋ ਅਤੇ ਨਿਊਰੋ ਦੀ ਸਪੈਸ਼ਲਾਈਜੇਸ਼ਨ ਹੈ, ਉਸਦੇ ਅਕੋਰਡਿੰਗ ਹੀ ਅੱਗੇ ਫਿਰ ਬੱਚਾ PhD ਵੀ ਅੱਗੇ ਆਪਣਾ ਟੌਪਿਕ ਚੂਜ਼ ਕਰਕੇ ਕਰ ਸਕਦਾ। ਸਟੱਡੀ ਦੇ ਨਾਲ ਨਾਲ ਅਸੀਂ ਬੱਚਿਆਂ ਨੂੰ ਬਹੁਤ ਹੀ ਪ੍ਰੈਕਟੀਕਲ ਐਕਸਪੋਜ਼ਰ ਦੇਈਦਾ। 2 ਤੋਂ ਲੈ ਕੇ 5 ਵਜੇ ਤੱਕ ਸਾਡੀ ਇੱਥੇ OPD ਚੱਲਦੀ ਹੈ, ਜਿਹੜੀ ਕਿ ਬਿਲਕੁਲ ਫ੍ਰੀ ਆਫ ਕੋਸਟ ਹੈ। ਉੱਥੇ ਵੱਖ ਵੱਖ ਤਰ੍ਹਾਂ ਦੇ ਸਾਡੇ ਕੋਲ ਮਰੀਜ਼ ਆਉਂਦੇ ਨੇ ਅਤੇ ਉਹ ਮਰੀਜ਼ ਜਦੋਂ ਇੱਕ ਕੰਸਲਟੈਂਟ ਵੱਲੋਂ ਚੈੱਕ ਕੀਤਾ ਜਾਂਦਾ ਤਾਂ ਉਹਦਾ ਟ੍ਰੀਟਮੈਂਟ ਪਲਾਨ ਬਣਾ ਕੇ ਇੱਕ ਬੱਚੇ ਨੂੰ ਹੈਂਡ ਓਵਰ ਕੀਤਾ ਜਾਂਦਾ, ਜਿਹੜਾ ਕਿ ਟ੍ਰੀਟਮੈਂਟ ਸਾਡੀ ਸੁਪਰਵਿਜ਼ਨ 'ਚ ਮਿਲਦਾ। ਸੋ ਉਹ ਜਿਹੜਾ ਟ੍ਰੀਟਮੈਂਟ ਹੈ ਉਹਦੇ 'ਚ ਕੀ ਹੁੰਦਾ ਕਿ ਪੇਸ਼ੈਂਟ ਦਾ ਫਾਇਦਾ ਹੋ ਰਿਹਾ ਹੁੰਦਾ ਅਤੇ ਬੱਚਾ ਸਿੱਖ ਰਿਹਾ ਹੁੰਦਾ। ਸੋ ਇੱਕ ਤਾਂ ਇਹ ਪ੍ਰੈਕਟੀਕਲ ਐਕਸਪੋਜ਼ਰ ਹੈ, ਦੂਜਾ ਅਸੀਂ ਜਿਵੇਂ ਕਿ ਮਨੁੱਖਤਾ ਦੀ ਸੇਵਾ ਸਾਡਾ ਮੇਨ
मुख्य मंतव है उहदे विच असीं पिंडां 'च जा जा के लोकां दी सेवा करीदी है, लोकां नूं चैकअप करीदा है ते उहनां नूं उदां दा ट्रीटमेंट देईदा है। ते नेड़े दे पिंडां नूं असीं ज़्यादा फोकस कर रहे हैं, हाले दूर भी जाईदा पर नेड़े वाले पिंडां 'च ज़्यादा जाईदा ते उह उहनां नूं फिर दस दित्ता जांदा है कि इही इलाज यूनिवर्सिटी बिल्कुल फ्री ऑफ कॉस्ट मिल रहा है। अज तुहानूं असीं इत्थे इलाज करके जा रहे हैं, अगले तुसीं फिर तुसीं रैगूलर साडे कोल आओ। उहदे नाल की है कि उहनां नूं बिना दवाइयां बिना खर्चे दे उहनां दा इलाज वधिया हो रहा है ते उह खुश ने। ਇਹ ਜੀ 2-3 ਸਾਲ ਹੋ ਗਏ, ਮਤਲਬ ਇਹਨੂੰ ਮੋਢੀ ਦਰਦ ਹੁੰਦੀ ਸੀਗਾ, ਮਤਲਬ ਇਸ ਤਰ੍ਹਾਂ ਤੋਂ ਨੀਂਦ ਸੀ ਆਉਂਦੀ, ਬਹੁਤ ਔਖਾ ਪਰੇਸ਼ਾਨੀ ਬਹੁਤ ਸੀ। ਬੜੀਆਂ ਦਵਾਈਆਂ ਖਾਧੀਆਂ ਡਾਕਟਰਾਂ ਕੋਲ, ਟੀਕੇ ਟੂਕੇ ਲਵਾਏ, ਗਰੀਟਿਆਂ ਕੋਲ ਵੀ ਗਿਆ, ਕੋਈ ਤਾਂ ਕਹਿੰਦਾ ਜੀ ਜੋੜ ਜਾਮ ਹੋ ਗਿਆ, ਕਈ ਕਹਿੰਦੇ ਖੂਨ ਜੰਮ ਗਿਆ। ਅਸੀਂ ਉਹਦੇ ਇੱਥੇ ਜੋ ਸ਼ੁਰੂ ਕਰਾ ਦਿੰਦੇ ਗੁਰਦੁਆਰਾ ਸਾਹਿਬ ਸੇਵਾ ਕਰਦੇ ਲੰਗਰ ਸੇਵਾ, ਇੱਥੋਂ ਪਤਾ ਲੱਗਿਆ ਫਿਰ ਇਹਨਾਂ ਦਾ ਜੀ ਮੈਨੂੰ ਤਕਰੀਬਨ ਹੋ ਗਿਆ ਮਹੀਨਾ ਗੁਰੂ ਮੈਨੂੰ ਆਉਂਦੇ ਜੀ, ਇੱਥੇ ਆ ਕੇ ਘਰ ਫਰਕ ਪੈ ਗਿਆ। ਇਹਦੇ ਨਾਲ ਨਾਲ ਸਾਡੇ ਕਈ ਹਸਪਤਾਲਾਂ 'ਚ MOU ਹੋਇਆ ਹੋਇਆ। MOU 'ਚ ਅਸੀਂ ਬੱਚਿਆਂ ਨੂੰ ਉਹਨਾਂ ਨੂੰ ਪ੍ਰੈਕਟੀਕਲ ਐਕਸਪੋਜ਼ਰ ਦੇਣ ਵਾਸਤੇ, ਸਰਜਰੀਜ਼ ਦਿਖਾਉਣ ਵਾਸਤੇ ਉੱਥੇ ਵੀ ਜਾਈਦਾ। ਜਿਵੇਂ ਹੁਣ ਰੀਸੈਂਟਲੀ ਅਸੀਂ ਇੱਕ ਪ੍ਰਾਈਵੇਟ ਵੱਡਾ ਅਦਾਰਾ ਹੈਗਾ ਉੱਥੇ ਗਏ ਸੀਗੇ, ਤਾਂ ਕਿ ਰੋਬੋਟਿਕ ਟੋਟਲ ਨੀ ਰਿਪਲੇਸਮੈਂਟ ਕਿਵੇਂ ਕੀਤੀ ਜਾਂਦੀ ਹੈ ਉਹ ਬੱਚਿਆਂ ਨੂੰ ਐਕਸਪੋਜ਼ਰ ਦਿੱਤਾ, ਅਤੇ ਉਹ ਤੋਂ ਬਾਅਦ ਫਿਜ਼ੀਓਥੈਰੇਪੀ ਕਿਵੇਂ ਹੁੰਦੀ ਹੈ ਉਹ ਐਕਸਪੋਜ਼ਰ ਦਿੱਤਾ। ਸੋ ਸਰਜਰੀ ਕਿਵੇਂ ਆ ਉਹ ਇੱਕ ਆਰਥੋਪੋਡੀਸ਼ਨ ਵੱਲੋਂ ਦਿਖਾਈ ਗਈ, ਫਿਜ਼ੀਓਥੈਰੇਪੀ ਅੱਗੇ ਕੀ ਹੈ ਉਹ ਸਾਡੇ ਵੱਲੋਂ ਦਿਖਾਇਆ ਗਿਆ। ਸਾਡੇ ਕੋਲ ਡਿਪਾਰਟਮੈਂਟ 'ਚ ਬੜੇ ਹੀ ਇਕੁਪਮੈਂਟਸ ਨੇ ਜਿਹੜੇ ਦਰਦ ਘਟਾਉਣ 'ਚ ਹੈਲਪ ਕਰਦੇ ਨੇ। ਸੋ ਫਿਜ਼ੀਓਥੈਰੇਪੀ 'ਚ ਮੇਨਲੀ 3 ਤਰ੍ਹਾਂ ਦੇ ਟ੍ਰੀਟਮੈਂਟ ਨੇ, ਐਕਸਰਸਾਈਜ਼ ਥੈਰੇਪੀ, ਇਲੈਕਟ੍ਰੋਥੈਰੇਪੀ ਅਤੇ ਮੈਨੂਅਲ ਥੈਰੇਪੀ। ਸੋ ਇਹ ਜਿੰਨੇ ਇਕੁਪਮੈਂਟਸ ਨੇ ਇਹ ਸਾਰੇ ਇਲੈਕਟ੍ਰੋਥੈਰੇਪੀ 'ਚ ਹੀ ਆਉਂਦੇ ਨੇ। ਸਾਡੇ ਡਿਪਾਰਟਮੈਂਟ 'ਚ ਬਹੁਤ ਹੀ ਫਰੈਂਡਲੀ ਇਨਵਾਇਰਮੈਂਟ ਹੈ, ਪੇਸ਼ੈਂਟ ਦੀ ਬਹੁਤ ਕੇਅਰ ਕੀਤੀ ਜਾਂਦੀ ਹੈ ਗੇਟ ਐਂਟਰੀ ਤੋਂ ਲੈ ਕੇ ਐਗਜ਼ਿਟ ਤੱਕ। ਅਗਰ ਉਹ ਪੇਸ਼ੈਂਟ ਆਪੇ ਨਹੀਂ ਤੁਰ ਪਾ ਰਿਹਾ ਤਾਂ ਅਸੀਂ ਬੱਚਿਆਂ ਨੂੰ ਇੰਨਾ ਟ੍ਰੇਨ ਕੀਤਾ ਹੋਇਆ ਕਿ ਉਹ ਹੈਲਪ ਕਰਦਾ ਪੇਸ਼ੈਂਟ ਨੂੰ ਉੱਪਰ ਚੜ੍ਹਨ ਵਾਸਤੇ। ਵੀਲ ਚੇਅਰ ਪ੍ਰੋਵਾਈਡ ਕੀਤੀ ਜਾਂਦੀ ਹੈ ਅੰਦਰ ਤੱਕ, ਉਹਨੂੰ ਅਗਰ ਬੈਂਚ 'ਤੇ ਚੜ੍ਹਨ ਦੀ ਤਕਲੀਫ ਹੁੰਦੀ ਹੈ ਤਾਂ ਪੂਰਾ ਸਹਾਰਾ ਦਿੱਤਾ ਜਾਂਦਾ। ਮਤਲਬ ਹਰ ਇੱਕ ਨਿੱਕੀ ਨਿੱਕੀ ਗੱਲ ਤੋਂ ਲੈ ਕੇ ਵੱਡੀ ਗੱਲ ਤੱਕ, ਟ੍ਰੀਟਮੈਂਟ ਤੱਕ ਸਾਰਾ ਉਹਨੂੰ ਹੈਲਪ ਕੀਤੀ ਜਾਂਦੀ ਹੈ, ਉਹਨੂੰ ਗਾਈਡ ਕੀਤਾ ਜਾਂਦਾ, ਉਹਨੂੰ ਪੋਸਚਰ ਬਾਰੇ ਗਾਈਡ ਕੀਤਾ ਜਾਂਦਾ, ਉਹਨੂੰ ਅਰਗੋਨੋਮਿਕਸ ਦੱਸੀ ਜਾਂਦੀ ਹੈ ਕਿ ਤੁਸੀਂ ਕਿਵੇਂ ਉੱਠਣਾ, ਕਿਵੇਂ ਬੈਠਣਾ, ਕਿਹੜੀ ਚੀਜ਼ਾਂ ਦਾ ਖਿਆਲ ਰੱਖਣਾ। ਸੋ ਇਹ ਬਹੁਤ ਕੇਅਰ ਕੀਤੀ ਜਾਂਦੀ ਹੈ। ਸਾਡੇ ਕੋਲ ਜੀ ਬੱਚੇ ਪੰਜਾਬ ਤੋਂ ਵੀ ਆਉਂਦੇ ਨੇ, ਦਿੱਲੀ ਤੋਂ ਵੀ ਆਉਂਦੇ ਨੇ, ਅੰਬਾਲੇ ਤੋਂ ਵੀ ਆਉਂਦੇ ਨੇ, ਰੀਸੈਂਟਲੀ ਇਸ ਬੈਚ 'ਚ UP ਤੋਂ ਵੀ ਆਏ ਨੇ, ਹੈ ਨਾ, ਬਿਹਾਰ ਤੋਂ ਵੀ ਆਏ ਨੇ। ਸੋ ਬੜੇ ਹੀ ਮਤਲਬ ਅਲੱਗ ਅਲੱਗ ਸਟੇਟਸ ਤੋਂ ਬੱਚੇ ਆ ਰਹੇ ਨੇ, ਜੰਮੂ ਕਸ਼ਮੀਰ ਤੋਂ ਵੀ ਆਏ ਨੇ, ਅਤੇ ਕਈ ਸਾਡੇ ਕੋਲ ਸਕੋਲਰਸ਼ਿਪਸ ਬੜੀਆਂ ਅੱਛੀਆਂ ਨੇ। ਬੱਚੇ ਜਿਹੜੇ ਬ੍ਰਿਲੀਅੰਟ ਬੱਚੇ ਨੇ ਜਾਂ ਜਿਹੜੇ ਨੀਡੀ ਬੱਚੇ ਨੇ ਉਹਨਾਂ ਨੂੰ ਬੜੀ ਸਕੋਲਰਸ਼ਿਪ ਦਿੱਤੀਆਂ ਜਾਂਦੀਆਂ ਨੇ ਤਾਂ ਕਿ ਉਹ ਆਪਣੇ ਫਿਊਚਰ 'ਚ ਅੱਗੇ ਵਧਣ। ਇਹ ਜਿਹੜਾ ਪ੍ਰੋਜੈਕਟ SGPC ਦਾ ਹੀ ਪ੍ਰੋਜੈਕਟ ਹੈ, ਸੋ SGPC ਵੱਲੋਂ ਸਾਨੂੰ ਬਹੁਤ ਹੀ ਮਦਦ ਮਿਲਦੀ ਹੈ। ਇਹ ਜਿੰਨੀ ਵੀ ਤੁਸੀਂ ਬਿਲਡਿੰਗ ਦੇਖ ਰਹੇ ਹੋ ਜਾਂ ਕੁਛ ਹੈ, ਇਹ ਸਾਰਾ ਹੀ ਜਿਹੜਾ ਖਰਚਾ ਹੈ ਇਹ SGPC ਵੱਲੋਂ ਕੀਤਾ ਜਾ ਰਿਹਾ। ਈਵਨ ਕਿ ਜਿਹੜੀ ਸੈਲਰੀ ਹੈ ਸਾਰਾ ਕੁਛ ਹੈ ਇਹ SGPC ਵੱਲੋਂ ਹੀ ਦਿੱਤਾ ਜਾ ਰਿਹਾ। ਸ਼੍ਰੀ ਗੁਰੂ ਗ੍ਰੰਥ ਸਾਹਿਬ ਵਿਸ਼ਵ ਯੂਨੀਵਰਸਿਟੀ ਸ਼੍ਰੀ ਫਤਿਹਗੜ੍ਹ ਸਾਹਿਬ, ਖਾਲਸਾ ਪੰਥ ਅਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਇੱਕ ਮਾਣਮਈ ਸੰਸਥਾ ਹੈ। ਦੁਨੀਆ ਦੇ ਵਿੱਚ ਕੇਵਲ ਅਤੇ ਕੇਵਲ ਸ਼੍ਰੀ ਗੁਰੂ ਗ੍ਰੰਥ ਸਾਹਿਬ ਵਿਸ਼ਵ ਯੂਨੀਵਰਸਿਟੀ ਹੀ ਇੱਕ ਇਹੋ ਜਿਹੀ ਸੰਸਥਾ ਹੈ ਜਿਹੜੀ ਆਦਿ ਸੱਚ, ਜੁਗਾਦ ਸੱਚ, ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ, ਸ਼ਬਦ ਗੁਰੂ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਨਾਂ ਉੱਤੇ ਬਣੀ ਹੋਈ ਹੈ। ਇਹ ਸੰਸਥਾ ਬਣਾ ਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਖਾਲਸਾ ਪੰਥ ਦੀ ਝੋਲੀ ਵਿੱਚ ਇੱਕ ਬਹੁਮੁੱਲੀ ਦਾਤ ਬਖਸ਼ਿਸ਼ ਕੀਤੀ ਹੈ। ਸ਼੍ਰੀ ਗੁਰੂ ਗ੍ਰੰਥ ਸਾਹਿਬ ਵਿਸ਼ਵ ਯੂਨੀਵਰਸਿਟੀ ਦੇ ਵਿੱਚ ਵੱਖ ਵੱਖ ਤਰ੍ਹਾਂ ਦੇ ਕੋਰਸ ਜਿਹੜੇ ਨੇ ਉਹ ਬੱਚਿਆਂ ਦੇ ਉਜਲੇ ਭਵਿੱਖ ਲਈ ਉਹਨਾਂ ਨੂੰ ਪੜ੍ਹਾਉਣ ਦਾ ਯਤਨ ਕੀਤਾ ਜਾਂਦਾ, ਲੇਕਿਨ ਨਾਲ ਦੀ ਨਾਲ ਨੈਤਿਕ ਕਦਰਾਂ ਕੀਮਤਾਂ ਵੀ ਉਹਨਾਂ ਦੀ ਝੋਲੀ ਵਿੱਚ ਪਾਉਣ ਦੇ ਵੱਡੇ ਉਪਰਾਲੇ ਕੀਤੇ ਗਏ ਨੇ। ਇੱਕ ਫਿਜ਼ੀਓਥੈਰੇਪੀ ਡਿਪਾਰਟਮੈਂਟ ਸਥਾਪਿਤ ਕੀਤਾ ਗਿਆ ਔਰ ਬਹੁਤ ਵੱਡੀ ਪੱਧਰ 'ਤੇ ਉੱਥੇ ਗਰੀਬ ਲੋਕਾਂ ਦਾ ਇਲਾਜ ਵੀ ਕੀਤਾ ਜਾ ਰਿਹਾ। ਲਗਭਗ 40,000 ਤੋਂ ਵੱਧ ਲੋਕ ਜਿਹੜੇ ਨੇ ਫਿਜ਼ੀਓਥੈਰੇਪੀ ਦੇ ਨਾਲ ਇਲਾਜ ਕੀਤਾ ਜਾ ਚੁੱਕਿਆ ਹੈ। ਬਹੁਤ ਦੂਰ ਦੁਰਾਡੇ ਤੋਂ ਗੁਰਦਾਸਪੁਰ, ਫਿਰੋਜ਼ਪੁਰ, ਫਰੀਦਕੋਟ, ਮੁਕਤਸਰ, ਬਠਿੰਡਾ, ਪਟਿਆਲਾ, ਹਰਿਆਣਾ, ਚੰਡੀਗੜ੍ਹ ਸਾਰੇ ਇਲਾਕਿਆਂ ਵਿੱਚੋਂ
जिहड़े मरीज ने वह बहुत वड्डी गिणती विच उत्थे जांदे ने अपना इलाज करवाउंदे ने। श्रोमणी गुरुद्वारा प्रबंधक कमेटी वालों श्री गुरु ग्रंथ साहिब जी के प्रकाश पुरब की चौथी शताब्दी मनाते हुए 2004 ईस्वी में स्थापित करने का फैसला किया। यूनिवर्सिटी का मुख्य मकसद जो समाज के पछड़े वर्ग हैं जिन्हों सिक्ख्या की सहूलत नहीं है या श्री ग्रंथ साहिब जी सिक्ख्यावां का प्रचार करना है ता जो असी समाज में एक वधिया सेध दे सकीए। तो उस मंतव के नाल यूनिवर्सिटी वालों फिजियोथरैपी डिपार्टमेंट 2014 शुरू किया गया। तो उस समय तो ही यूनिवर्सिटी के फिजियोथरैपी डिपार्टमेंट वालों एक मुफ्त OPD चलाई जा रही है। हर रोज़ 2 to 4 बजे तक मरीजों का मुफ्त इलाज किया जाता है।